मंग अपनी भी आउन जट आ गया काली कट्टा बाण पिंडी उत्ते छा गया। सत श्री अकाल दोस्तों, मैं अपने भतीजे सतवीर सत्ती दे नवे सिंगल ट्रैक ब्लैक हमर ते उन्हूं बहुत बहुत वधाई दिना। इस ट्रैक नूं पेश कर रहे ने सतरंग एंटरटेनर ते कश्मीर सिंह सोहल। मैं इस मौके अपने वीर जसविंदर जस्सी नूं भी वधाई दिना कि उसका बेटा पंजाबी गायकी दे मैदान विच सज धज नाल आ गया है। दोस्तों, जिवें तुसीं मेरे गीतां नूं प्यार करदे आ रहे हो, मैं आस करदा कि सतवीर सत्ती दे भी इस नवें सिंगल ट्रैक नूं तुसीं प्यार दिओगे, सपोर्ट करोगे, शेयर करोगे। ब्लैक हमर लेके आओ शगना दे थाल बल्लीए गेड़े कट्टे फुल तेरे माल बल्लीए सगु कहंदा लावा लेके अपनी बनाउणियां अपनी बनाउणियां अपनी बनाउणियां काली हमर च। सत श्री अकाल दोस्तों, चैनल सतरंग के प्रोग्राम सतरंग सैलीब्रिटी विच मैं तुहाडा अपना होस्ट सतवीर सत्ती स्वागत करदा। दोस्तों, अज दा साडा एपीसोड काफ़ी स्पैशल है क्योंकि अज दे साडे जो गैसट हन उन्होंने पंजाबी फिल्म अते म्यूजिक इंडस्ट्री नूं खुद अपने अखी बणदे वेख्या। भावें गल करिए बॉलीवुड की, पॉलीवुड की जां हॉलीवुड की, वह सब पासे पूरी तरह छाए हुए हैं। जे गल करिए फिल्मां दी तां शायद पंजाब विच उन्हां तों वड्डा कोई नां नहीं जिन्हां ने एज अ लाइन प्रोड्यूसर फिल्मां नूं संभालिया होया, तो वह खुद भी बहुत ही अच्छे एक्टर ते डायरेक्टर हैं। मैं स्वागत करता प्रोग्राम दे विच दर्शन औलख जी का। चैनल सतरंग देख रहे सारे दर्शकों को मेरे जाने की दर्शन औलख वालों प्यार भरी सत श्री अकाल ते नाल धन्यवाद सतवीर दा जिन्ने मेरी इन्नी तारीफ की है। तो तारीफ के काबल तो तुसी लोगों ने बनाया, मैं तो कुछ भी नहीं है जी, ये थोड़ा प्यार है तुसी इस लैवल तक लेके आए। आप गल करते हैं जी दर्शन औलख जी नाल, उन्होंने पहला आप शुरुआती दौर क्योंकि तुसी सारे जानने नूं बेताब होंगे कि दर्शन औलख जी की शुरुआत किदां होई, इस लाइन के कितों पिछोकड़ है, साडे दर्शकों नूं जरूर उस बारे थोड़ा दसो। डी ए वी कॉलेज तो मैं भंगड़े की शुरुआत की थी अबोर तो जी, मेरा जन्म स्थान अबोर है। उस तो बाद मैं चंडीगढ़ आ गया तो असी नाल म्यूजिकल प्ले होंगे जी उस टाइम पर, हीर रांझा, सस्सी पुन्नू, सोहनी महीवाल, दुल्ला भट्टी, उन्होंने असी इतने प्ले करता रहा। प्ले के नाल थिएटर भी चलता रहा जी, तो थिएटर जिहड़े सीगे डॉक्टर सुरिंदर शर्मा सी बहुत वधिया कमेडियन भी रहे इंडस्ट्री के, उन्होंने नाल काफ़ी की शुरुआत जिहड़ी हुई है जी, वो मतलब तुसी लै लो जी 89 तो फिल्मों के शुरुआत हो गई सी। 90 च मेरा पहला सीरियल आया सी गुंगी तारीख टीवी के उपर, तो उस तो बाद फिर फिल्मां चलदिया रही जी, छोटे छोटे रोल भी चलते रहे। पहली फिल्म मिर्जा जट बागी सूरमे जी, फिल्मी शुरुआत बूटा सिंह शाह की फिल्म वैरी नाल हुई सी जी, तो वैरी तो बाद दो तीन फिल्मां लिखिया भी मैं। मेरी पहली फिल्म सी सुखा एज राइटर एज एक्टर भी बहुत चली जी पंजाब दे विच, उदों हालात बहुत खराब सिंगे जी, फिल्म बनाउणी ही मतलब खाला जी का वाड़ा नहीं सी, फिर भी असी शूटिंग जिहड़ी सी हरियाणे के कुछ एरिए च जाके करदे रहे। सुखा तो बाद खून दा दाज आई जी, किमी वर्मा सी साडे उहदे च, फिर आई जी इश्क ना पुछे जात हीर सियाल, ये एज राइटर मेरी फिल्म सी। इसलिए मैं शुरुआत दे विच किया सी क्योंकि इन्हां दी इंट्रो देना कोई आम लफ्जां दी गल नहीं है क्योंकि इन्हां दा आप ही वड्डा बहुत नाम है जी। तो गल करिए जी, क्योंकि असी स्टार्टिंग दे जिवें दस्सिया कि तुसी फिल्मां दा दौर उदों भी हंडाया है ना जदों फिल्मां हज़ारां दे विच भी बणदियां सी, है ना, हुण अज तां उन्हां दा बजट वध के करोड़ां तक पहुँच चुकिया, अरबां तक पहुँच चुकिया, क्योंकि तुसी कल्ले बॉलीवुड दी गल करिए जां बॉलीवुड दी, हुण तां हॉलीवुड तक भी तुसी पूरे छाए होए हो जी। ये मेरे सतवीर रब की कृपा, थोड़ा बड़प्पन है सारे का, थोड़ा प्यार है दर्शकों का, इतों तक मैं पहुँचा। ये वाकई सुपना सी हॉलीवुड फिल्म करना चंडीगढ़ च बैठे हुए, ये बड़ी वड्डी गल सी। जीरो डार्क 30 जी हुण तक की मेरी सब तो वड्डी फिल्म सी जिन्हों ऑस्कर अवार्ड भी मिले, तो आलमोस्ट 50-60 दिन का शूट वह चंडीगढ़ होया, वो एज एक्टर भी मैं ISC चीफ का एक रोल से किया जी। बॉलीवुड की गल कर रहे तो मैं जो सही मैं कहो तो यश चोपड़ा जी जिहड़े ही वीर जारा ना मेरी शुरुआत हुई सी, वो साड़ी वड्डी फिल्म सी, उहदे तो ही एक वड्डी पौड़ी रब ने चढ़ाया। पहला उस तो पहला भी तीन फिल्मां सी कीतियां, वो सी शहीदे मुहब्बत बूटा सिंह जी गुरदास मान साहब जी, देखे होने सब ने,
ਉਹਦੇ 'ਚ ਮੈਂ ਨੈਗੇਟਿਵ ਰੋਲ ਸੀ ਮੇਨ ਵਿਲਨ ਦਾ ਜੀ ਬਿਲਕੁਲ ਅਤੇ ਨਾਲ ਪ੍ਰੋਡਕਸ਼ਨ ਵੀ ਸੀ ਜੀ ਐਜ਼ ਲਾਈਨ ਪ੍ਰੋਡਿਊਸਰ ਫਿਰ ਆਈ ਜੀ ਸ਼ਹੀਦ ਊਧਮ ਸਿੰਘ ਰਾਜ ਬੱਬਰ ਸਾਹਿਬ ਦੇ ਨਾਲ ਫਿਰ ਆਏ ਇੱਕ ਸ਼ਹੀਦ ਆਜ਼ਮ ਭਗਤ ਸਿੰਘ ਸੋਨੂੰ ਸੂਦ ਨੂੰ ਅਸੀਂ ਲੈ ਕੇ ਆਏ ਜਦੋਂ ਉਹ ਫਿਲਮ ਨੂੰ ਵੀ ਨੈਸ਼ਨਲ ਅਵਾਰਡ ਮਿਲਿਆ ਇਹ ਬੜੀ ਵੱਡੀ ਪ੍ਰਾਪਤੀ ਸੀ ਫਿਰ ਉਸ ਤੋਂ ਬਾਅਦ ਜਦੋਂ ਵੀਰ ਜ਼ਾਰਾ ਆਉਣ ਤੋਂ ਬਾਅਦ ਰੱਬ ਦੀ ਕਿਰਪਾ ਹੋ ਗਈ ਫਿਰ ਬੰਬੇ 'ਚ ਮੇਰੀ ਪਛਾਣ ਹੋ ਗਈ ਕਿ ਪੰਜਾਬ 'ਚ ਕੋਈ ਬੰਦਾ ਬੈਠਾ ਜੀ ਉਹ ਸਾਨੂੰ ਜਿਹੜਾ ਵਧੀਆ ਕੰਮ ਕਰਕੇ ਦੇ ਸਕਦਾ ਜੇ ਇਹਨਾਂ ਫਿਲਮਾਂ ਦੀ ਗੱਲ ਕਰੀਏ ਸ਼ਹੀਦੀ ਆਜ਼ਮ ਬੂਟਾ ਸਿੰਘ ਹੈ ਨਾ ਇਹ ਸਾਰੀ ਫਿਲਮਾਂ ਉਦੋਂ ਦੀਆਂ ਜਦੋਂ ਮੈਂ ਆਪ ਖੁਦ ਬੱਚਾ ਹੁੰਦਾ ਸੀ ਛੋਟਾ ਜਿਹਾ ਉਦੋਂ ਤੋਂ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ ਅਤੇ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਤੁਹਾਡੇ ਨਾਲ ਬੈਠ ਕੇ ਇੰਨੇ ਲਾਇਕ ਹੋ ਗਏ ਕਿ ਤੁਹਾਡੀ ਅੱਜ ਇੰਟਰਵਿਊ ਲੈ ਰਹੇ ਹਾਂ ਨਹੀਂ ਸਤਵੀਰ ਦੇਖੋ ਹਰ ਤੇਰੇ ਅੰਦਰ ਵੀ ਇੱਕ ਟੈਲੈਂਟ ਆ ਇਸੇ ਤਰ੍ਹਾਂ ਇੱਕ ਟੈਲੈਂਟ ਜਦੋਂ ਵੀ ਕਿਸੇ ਨੂੰ ਬੂਸਟ ਕਰਦਾ ਰੱਬ ਸਾਥ ਦਿੰਦਾ ਇਸੇ ਤਰ੍ਹਾਂ ਸਾਡੇ ਅੰਦਰ ਟੈਲੈਂਟ ਸੀਗਾ ਅਤੇ ਅਸੀਂ ਕਿੱਥੋਂ ਮਿਊਜ਼ਿਕ ਵੀਡੀਓ ਤੋਂ ਕੰਮ ਸ਼ੁਰੂ ਕੀਤਾ ਸੀਗਾ ਜੀ ਕਿਸੇ ਟਾਈਮ 'ਤੇ ਚੈਨਲ 'ਤੇ ਅਸੀਂ ਵੀਡੀਓ ਬਣਾਉਂਦੇ ਹੁੰਦੇ ਸੀ ਅਤੇ ਤੁਹਾਡੇ ਪਾਪਾ ਮੇਰੇ ਨਾਲ ਉਹਨਾਂ ਨੇ ਬਹੁਤ ਸਹਿਯੋਗ ਕੀਤਾ ਅਤੇ ਅਸੀਂ ਇੱਕ ਟੀਮ ਹੁੰਦੀ ਸੀ ਇਹ ਟੀਮ ਵਰਕ ਹੁੰਦਾ ਜੀ ਟੀਮ ਨਾਲ ਹੀ ਬੰਦਾ ਅੱਗੇ ਚਲਾ ਜਾਂਦਾ ਅਤੇ ਬਾਕੀ ਕਹਿ ਲਓ ਵੀ ਉਸ ਮਾਲਕ ਦੀ ਵੀ ਕਿਰਪਾ ਹੈ ਜੀ ਜਿਸ ਤੱਕ ਮੈਨੂੰ ਯਾਦ ਹੈ ਮੈਂ ਸ਼ੁਰੂਆਤ ਤੁਹਾਨੂੰ ਸਹੀ ਗੱਲ ਸਾਂ ਤਾਂ ਮੈਂ ਜਿਹੜਾ ਅਬਿੰਦਰ ਖੇ ਸਾਹਿਬ ਦਾ ਗਾਣਾ ਸੀਗਾ ਜੱਟ ਦੀ ਪਸੰਦ ਅੱਜ ਵੀ ਤੁਸੀਂ ਉਸੇ ਤਰ੍ਹਾਂ ਕਹਿ ਹੋ ਜਿਸ ਤਰ੍ਹਾਂ ਜੱਟ ਦੀ ਪਸੰਦ ਦੇ ਵਿੱਚ ਸੀ ਇਹ ਮਤਲਬ ਕਹਿ ਲਓ ਵੀ ਉਸ ਮਾਲਕ ਦੀ ਕਿਰਪਾ ਹੀ ਹੈ ਵਾਕਈ ਕਿ ਉਹਨੇ ਉਸ ਤਰ੍ਹਾਂ ਦਾ ਹੀ ਰੱਖਿਆ ਹੋਇਆ ਅਤੇ ਬਾਕੀ ਮੈਂ ਥੋੜ੍ਹਾ ਜਿਹਾ ਧਿਆਨ ਵੀ ਰੱਖਦਾ ਸਿਹਤ ਵਾਲੇ ਐਕਸਰਸਾਈਜ਼ ਵਗੈਰਾ 'ਤੇ ਜ਼ਰੂਰ ਜ਼ੋਰ ਦੇਈਦਾ ਕਿਉਂਕਿ ਜੇ ਸਿਹਤ ਹੈ ਤਾਂ ਸਾਰਾ ਕੁਛ ਹੈ ਜੀ ਬਿਲਕੁਲ ਕਿਉਂਕਿ ਜਿਸ ਤਰ੍ਹਾਂ ਦਾ ਆਪਣਾ ਕੰਮ ਹੈ ਉਹਦੇ 'ਚ ਸਿਹਤ ਵੀ ਜ਼ਰੂਰੀ ਹੈ ਜੀ ਕਿਉਂਕਿ ਸਾਡੀ ਲਾਈਨ ਬੇਸਿਕਲੀ ਸਾਡੀ ਬੋਡੀ ਤੋਂ ਹੀ ਮਤਲਬ ਜ਼ਿਆਦਾ ਪਹਿਚਾਣ ਐਜ਼ ਐਕਟਰ ਜਿਹੜਾ ਸ਼ੌਂਕ ਜ਼ਿਆਦਾ ਸੀ ਪਹਿਲਾਂ ਮੈਂ ਐਕਟਰ ਸੀਗਾ ਜੀ ਫਿਰ ਮੈਂ ਲਾਈਨ ਪ੍ਰੋਡਿਊਸਰ ਬਣਿਆ ਕਿਉਂਕਿ ਇੱਥੇ ਰੋਟੀ ਰੋਜ਼ੀ ਦਾ ਸਾਧਨ ਹੈ ਨਹੀਂ ਸੀ ਕੋਈ ਅਤੇ ਉਹਦੇ ਕਰਕੇ ਲਾਈਨ ਪ੍ਰੋਡਕਸ਼ਨ ਦਾ ਕੰਮ ਸ਼ੁਰੂ ਕੀਤਾ ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਸੀ ਸਤਵੀਰ ਆਪਣੇ ਫਿਲਮਾਂ ਦੀ ਜੇ ਸਿਲਸਿਲਾ ਸ਼ੁਰੂ ਹੋਇਆ ਅਤੇ ਹੋਲੀਵੁੱਡ ਦੀਆਂ ਜੇ ਆਪਾਂ ਗੱਲਾਂ ਕਰਦੇ ਹਾਂ ਤਾਂ ਹੋਲੀਵੁੱਡ ਦੇ ਵਿੱਚ ਕਿਸੇ ਪੰਜਾਬੀ ਬੰਦੇ ਦਾ ਨਾਮ ਚਲੇ ਜਾਣਾ ਬਹੁਤ ਵੱਡੀ ਗੱਲ ਸੀ ਕਿਉਂਕਿ ਮੈਨੂੰ ਅਮੈਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਬਹੁਤ ਚੈਨਲਸ ਨੇ ਬਹੁਤ ਰੇਡੀਓ ਸਟੇਸ਼ਨ ਨੇ ਮੈਨੂੰ ਰਿਕਾਰਡ ਕੀਤਾ ਅਤੇ ਮੈਨੂੰ ਬੜੀ ਖੁਸ਼ੀ ਹੋਈ ਉੱਥੋਂ ਦੇ ਲੋਕਾਂ ਨੇ ਬੜਾ ਪਿਆਰ ਦਿੱਤਾ ਅਤੇ ਬਾਲੀਵੁੱਡ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ ਆਪਾਂ ਹੁਣ ਪਿੱਛੇ ਲੇਟੈਸਟ ਫਿਲਮ ਆਈ ਸੀ ਆਪਣੀ ਬਜਰੰਗੀ ਭਾਈਜਾਨ ਜੀ ਉਹ ਵੀ ਦੇਖੀ ਹੈ ਸਾਰਿਆਂ ਨੇ ਜੀ ਉਹਦੇ ਵਿੱਚ ਉਹ ਮੇਰਾ ਬਹੁਤ ਖੂਬਸੂਰਤ ਤੁਹਾਡਾ ਟੀਟੀ ਵਾਲਾ ਰੋਲ ਵੀ ਸੀ ਉਹਦੇ ਤੋਂ ਇਲਾਵਾ ਉਹ ਫਿਲਮ ਨੂੰ ਜਿਸ ਤਰ੍ਹਾਂ ਅਸੀਂ ਫਿਲਮਾਇਆ ਬਾਰਡਰ 'ਤੇ ਜਾ ਕੇ ਸਾਰਾ ਉਹ ਸਾਰਾ ਕੰਮ ਕੀਤਾ ਉਹ ਬੜਾ ਮੁਸ਼ਕਲ ਸੀਗਾ ਫੈਂਟਮ ਫਿਲਮ ਆਈ ਸੀਗੀ ਜੀ ਉਹ ਬੜੀ ਮਤਲਬ ਦੇਖੀ ਹੋਣੀ ਸਾਰਿਆਂ ਨੇ ਜੀ ਬਿਲਕੁਲ ਫੈਂਟਮ ਤੋਂ ਇਲਾਵਾ ਹੀਰੋਜ਼ ਸਹੀ ਮਾਇਨੇ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਬਾਲੀਵੁੱਡ ਨੂੰ ਪੰਜਾਬ ਵੱਲ ਖਿੱਚਣ ਵਾਲੇ ਤੁਸੀਂ ਹੋ ਚਲੋ ਇਹ ਤਾਂ ਮੇਰਾ ਮਾਲਕ ਦੀ ਕਿਰਪਾ ਸੀ ਸਤਵੀਰ ਬਾਕੀ ਕੀ ਹੈ ਜੀ ਵਾਕਈ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਸੁੱਖਾ ਫਿਲਮ ਨਾਲ ਜੀ ਅਤੇ ਉਸ ਟਾਈਮ ਚੰਡੀਗੜ੍ਹ 'ਚ ਕੋਈ ਪਰਮਿਸ਼ਨ ਦਾ ਸਿਸਟਮ ਨਹੀਂ ਸੀਗਾ ਜੀ ਉਦੋਂ ਅਸੀਂ ਪਰਮਿਸ਼ਨ ਲੈਣ ਗਏ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਸੀ ਪਰਮਿਸ਼ਨ ਹੁੰਦੀ ਕੀ ਹੈ ਫਿਲਮ ਦੀ ਸ਼ੂਟਿੰਗ ਨਹੀਂ ਹੁੰਦੀ ਸੀ ਕਦੇ ਵੀ ਅਤੇ ਅਸੀਂ ਉਹਨਾਂ ਨੂੰ ਸਾਰਾ ਕੁਛ ਲਿਆ ਕੇ ਦਿੱਤੇ ਸੀ ਪੇਪਰ ਵਰਕ ਵੀ ਇਸ ਤਰ੍ਹਾਂ ਪਰਮਿਸ਼ਨ ਹੁੰਦੀ ਹੈ ਅਤੇ ਉਦੋਂ ਬਾਅਦ ਸ਼ੁਰੂਆਤ ਹੋਈ ਫਿਰ ਸਿੰਗਲ ਵਿੰਡੋ ਵੀ ਬਣਿਆ ਬਹੁਤ ਕੁਛ ਹੋਇਆ ਅਤੇ ਉਹਦੇ ਨਾਲ ਕਿੰਨੇ ਲੋਕ ਅੱਜ ਇੰਡਸਟਰੀ ਦੇ ਵਿੱਚ ਪੰਜਾਬੀ ਇੰਡਸਟਰੀ 'ਚ ਹੋਲੀਵੁੱਡ ਦੀਆਂ ਬਾਲੀਵੁੱਡ ਦੀਆਂ ਫਿਲਮਾਂ ਹੋਰ ਵੀ ਸ਼ੂਟ ਹੋ ਰਹੀਆਂ ਪੰਜਾਬ ਦੇ ਵਿੱਚ ਅਤੇ ਆਪਣੇ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਸਭ ਤੋਂ ਮੈਨੂੰ ਵੱਧ ਖੁਸ਼ੀ ਇਸ ਗੱਲ ਦੀ ਹੁੰਦੀ ਜੀ ਬਿਲਕੁਲ ਸੋ ਗੱਲਾਂ ਬਾਤਾਂ ਦਾ ਸਿਲਸਿਲਾ ਇਸੇ ਤਰ੍ਹਾਂ ਅਸੀਂ ਜਾਰੀ ਰੱਖਾਂਗੇ ਜੀ ਸੋ ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਸਤਰੰਗ ਐਂਟਰਟੇਨਰਸ ਬਹੁਤ ਜਲਦੀ ਖੂਬਸੂਰਤ ਆਵਾਜ਼ ਸਤਵੀਰ ਸੱਤੀ ਨੂੰ ਲੈ ਕੇ ਆ ਰਹੇ ਨੇ ਮੰਗ ਆਪਣੀ ਵਿਆਹੁਣ ਜੱਟ ਆ ਗਿਆ ਕਾਲੀ ਘੱਟਾ ਬਣ ਪਿੰਡੀ ਉੱਤੇ ਛਾ ਗਿਆ ਟੰਗੀ ਮੋਢੇ ਤੇ ਦਨਾਲੀ ਗੱਲ ਸਿਰ ਲਾਉਣੀਆਂ ਮੋਢੇ ਤੇ ਦਨਾਲੀ ਗੱਲ ਸਿਰ ਲਾਉਣੀਆਂ ਕਾਲੀ ਹਮਰ ਚ ਬਹੁਤ ਹੀ ਵਧੀਆ ਆਵਾਜ਼ ਹੈ ਬਸ ਤੁਸੀਂ ਨਜ਼ਾਰਾ ਲੈਣਾ ਇਸ ਬਲੈਕ ਹਮਰ ਦੇ ਵਿੱਚ ਸਾਰਿਆਂ ਨੇ ਕਸ਼ਮੀਰ ਸਿੰਘ ਸੋਲ ਜੀ ਨੇ ਇਹਨੂੰ ਪ੍ਰੋਡਿਊਸ ਕੀਤਾ ਅਤੇ ਮੇਰੇ ਬਹੁਤ ਪਿਆਰੇ ਅਜ਼ੀਜ਼ ਦੋਸਤ ਜੱਸੀ ਜੀ ਨੂੰ ਡਾਇਰੈਕਟ ਕੀਤਾ ਅਤੇ ਫਿਰ ਹੋ ਜਾਏ ਬਲੈਕ ਹਮਰ ਓ ਖਿੱਚ ਲੈ ਤਿਆਰੀ ਬੱਲੀਏ ਤੈਨੂੰ ਲੈ ਮੁਕਲਾਵੇ ਜਾਣਾ ਖਿੱਚ ਲੈ ਤਿਆਰੀ ਬੱਲੀਏ ਤੈਨੂੰ ਲੈ ਮੁਕਲਾਵੇ ਜਾਣਾ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਪ੍ਰੋਗਰਾਮ ਸਤਰੰਗ ਸੈਲੀਬ੍ਰਿਟੀ ਦੇ ਵਿੱਚ ਮੈਂ ਤੁਹਾਡਾ ਸਤਵੀਰ ਸੱਤੀ ਅਤੇ ਮੇਰੇ ਨਾਲ ਬੈਠੇ ਨੇ ਦਰਸ਼ਨ ਔਲਖ ਜੀ ਜੇ ਆਪਾਂ ਗੱਲ ਕਰੀਏ ਜੀ ਫਿਲਮਾਂ ਦੀ ਹੈ ਨਾ ਬੋਲੀਵੁੱਡ ਤੋਂ ਲੈ ਕੇ ਬੋਲੀਵੁੱਡ ਤੱਕ ਦਾ ਹਰ ਇੱਕ ਦਾ ਸੁਪਨਾ ਹੁੰਦਾ ਆਪਣੇ ਪੰਜਾਬੀ ਦੇ ਵਿੱਚ ਪਰ ਤੁਸੀਂ ਹੋਲੀਵੁੱਡ ਤੱਕ ਆਪਣੀ ਪਹੁੰਚ ਬਣਾਈ ਅਤੇ
ਕਿੰਨਾ ਕੁ ਫਰਕ ਹੁੰਦਾ ਹੈ ਅਗਰ ਗੱਲ ਕੀਤੀ ਜਾਵੇ ਫਿਲਮਾਂ ਬਾਰੇ, ਹੈ ਨਾ, ਕਿ ਸਾਡੇ ਦਰਸ਼ਕ ਜ਼ਰੂਰ ਇਹ ਜਾਣਨਾ ਚਾਹਣਗੇ ਕਿ ਹੋਲੀਵੁੱਡ ਦੀਆਂ ਫਿਲਮਾਂ ਨੇ ਸਾਰਿਆਂ ਨੇ ਸਿਨੇਮਾ 'ਚ ਲੱਗੀਆਂ ਹੋਈਆਂ ਦੇਖੀਆਂ ਨੇ, ਬਟ ਉਹਨਾਂ ਨੂੰ ਤੁਸੀਂ ਨੇੜੇ ਤੋਂ ਬਣਦੇ ਹੋਏ ਵੀ ਦੇਖਿਆ, ਤਾਂ ਕਿੰਨਾ ਕੁ ਫਰਕ ਹੁੰਦਾ ਉਸ ਦੇ ਵਿੱਚ? ਸਤਵੀਰ, ਜਿਹੜਾ ਹੋਲੀਵੁੱਡ ਹੈ ਉਹ ਤਾਂ ਹੋਲੀਵੁੱਡ ਹੀ ਹੈ, ਕਿਉਂਕਿ ਹੋਲੀਵੁੱਡ ਵਾਲਿਆਂ ਦਾ ਇੱਕ ਆਪਣਾ ਸਟਾਈਲ ਹੈ ਕੰਮ ਕਰਨ ਦਾ, ਉਹ ਜੋ ਪਲੈਨ ਕਰਦੇ ਆ ਜਾਂ ਉਹਨਾਂ ਦਾ ਸਿਸਟਮ ਹੈ ਉਹ ਵਾਕਈ ਕਮਾਲ ਹੈ, ਕਿਉਂਕਿ ਆਪਾਂ ਇਹ ਨਹੀਂ ਕਹਿ ਸਕਦੇ ਹੋਲੀਵੁੱਡ ਦੀਆਂ ਫਿਲਮਾਂ ਜਿਹੜੀਆਂ ਵੀ ਉਹ ਐਵੇਂ ਬਣ ਜਾਂਦੀਆਂ, ਕਿਉਂਕਿ ਹੋਲੀਵੁੱਡ ਵਾਲਿਆਂ ਨੇ ਜੋ ਵੀ ਕੰਮ ਆ ਉਹ ਰਿਟਨ ਪਹਿਲਾਂ ਉਹਨਾਂ ਦਾ ਸਕਰੀਨ ਪਲੇ ਤੋਂ ਲੈ ਕੇ ਹਰ ਚੀਜ਼ ਜੋ ਉਹਨਾਂ ਨੂੰ ਚਾਹੀਦੀ ਹੈ ਉਹਨਾਂ ਨੇ ਪ੍ਰੋਪਰ ਕੰਮ ਕਰਨਾ, ਅਤੇ ਉਹ ਟਾਈਮਿੰਗ ਦੇ ਬੜੇ ਪੱਕੇ ਨੇ, ਜੇ 7 ਵਜੇ ਦਾ ਸ਼ਾਰਟ ਹੈ ਤਾਂ 7 ਵਜੇ ਉਹਨਾਂ ਨੇ ਸ਼ਾਰਟ ਲੈਣਾ ਹੀ ਲੈਣਾ। ਉਹ ਜਿਹੜਾ ਸਾਡੇ ਜੇ ਬੋਲੀਵੁੱਡ ਜਾਂ ਬੋਲੀਵੁੱਡ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਹੈ। ਮੈਂ ਇੱਕ ਫਿਲਮ ਕੀਤੀ ਹੈ ਹੁਣੇ ਪਿੱਛੇ, 5 ਵੈਡਿੰਗ, ਅਤੇ ਉਹ ਬਹੁਤ ਖੂਬਸੂਰਤ ਫਿਲਮ ਆ, ਉਹਦੇ 'ਚ ਮੈਂ ਐਜ਼ ਐਕਟਰ ਅਤੇ ਲਾਈਨ ਪ੍ਰੋਡਿਊਸਰ ਇੰਡੀਆ ਜੀ ਉਹਦੇ 'ਚ ਕੰਮ ਕੀਤਾ। ਉਹ ਨਵੰਬਰ ਦੇ ਵਿੱਚ ਰਿਲੀਜ਼ ਹੈ, ਸਾਰਿਆਂ ਨੂੰ ਦੇਖਣ ਨੂੰ ਮਿਲੂਗੀ। ਬਹੁਤ ਡਿਫਰੈਂਟ ਜੀ ਫਿਲਮ ਆ, ਔਰ ਸਾਡੇ ਲਈ ਮਾਣ ਦੀ ਗੱਲ ਇਹ ਹੈ ਵੀ ਉਹਦੇ 'ਚ ਪੰਜਾਬੀਅਤ ਦਿਖਾਈ ਗਈ ਹੈ, ਸਾਡੇ ਪੰਜਾਬ ਦੇ ਵਿਆਹ ਦਿਖਾਏ ਗਏ ਜੀ, ਅਤੇ ਮੈਂ ਇੱਕ ਪ੍ਰੈਸ ਫੋਟੋਗ੍ਰਾਫਰ ਦਾ ਰੋਲ ਉਹਦੇ 'ਚ ਨਿਭਾਇਆ, ਅਤੇ ਦੇਖੋਗੇ ਤੁਸੀਂ, ਪਸੰਦ ਵੀ ਕਰੋਗੇ। ਉਸ ਫਿਲਮ ਲਈ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਜੀ ਮੁਬਾਰਕਬਾਦ ਦਿੰਦੇ ਹਾਂ। ਦਰਸ਼ਨ ਜੀ, ਜੇ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਇੱਕ ਫਿਲਮ ਵਾਸਤੇ ਅਵਾਰਡ ਮਿਲਿਆ, ਬਹੁਤ ਖਾਸ ਅਵਾਰਡ ਹੈ ਤੁਹਾਡੇ ਲਈ, ਕਿਉਂਕਿ ਮੈਂ ਤਾਂ ਪਰਸਨਲੀ ਜਾਣਦਾ, ਬਟ ਸਾਡੇ ਦਰਸ਼ਕ ਵੀ ਉਨੇ ਹੀ ਚਾਅ ਨਾਲ ਇਹ ਜਾਣਨਾ ਚਾਹਣਗੇ। ਅਵਾਰਡ ਤਾਂ ਉਸ ਮਾਲਕ ਦੀ ਕਿਰਪਾ ਨਾਲ ਬਹੁਤ ਮਿਲੇ ਨੇ, ਇੱਕ ਅਵਾਰਡ ਨਹੀਂ, ਮੇਰਾ ਖਿਆਲ ਪੰਜਾਬ ਦਾ ਕੋਈ ਮੇਲਾ ਜਾਂ ਪੰਜਾਬ ਦੀ ਕੋਈ ਐਸੀ ਸੰਸਥਾ ਨਹੀਂ ਹੈਗੀ ਜਿਹਨੇ ਮੈਨੂੰ ਅਵਾਰਡ ਨਹੀਂ ਦਿੱਤਾ, ਮਾਣ ਨਹੀਂ ਦਿੱਤਾ, ਪਿਆਰ ਨਹੀਂ ਦਿੱਤਾ। ਪਰ ਜਿਹੜੇ ਅਵਾਰਡ ਤੁਸੀਂ ਗੱਲ ਕੀਤੀ ਹੈ, ਇਹ ਅਵਾਰਡ ਦਾ ਨਾਂ ਸੀ ਸਿਨੇਮੈਟਿਕ ਟੂਰਿਜ਼ਮ ਅਵਾਰਡ ਜੀ। ਉਹਦਾ ਮਤਲਬ ਇਹ ਵੀ ਜਿਹੜਾ ਪੰਜਾਬ ਦਾ ਨੌਰਥ ਦਾ ਏਰੀਆ ਸੀ, ਇੱਥੇ ਸਿਨੇਮੈਟਿਕ ਟੂਰਿਜ਼ਮ ਅਵਾਰਡ ਉਹਨਾਂ ਨੇ ਤਾਂ ਦਿੱਤਾ ਸੀ, ਇੱਥੇ ਹੋਟਲ ਹੀ ਹੈਨੀ ਸੀ 5 ਸਟਾਰ ਜੀ, ਅਤੇ ਟੂਰਿਸਟ ਹੀ ਨਹੀਂ ਆਉਂਦਾ ਸੀ, ਕੋਈ ਹਾਲਾਤ ਖਰਾਬ ਰਹੇ 84 ਤੋਂ ਬਾਅਦ ਤਾਂ ਲੋਕ ਘੱਟ ਆਉਂਦੇ ਸੀਗੇ ਜੀ। ਉਸ ਕਰਕੇ ਜਿਹੜਾ ਅਵਾਰਡ ਮਿਲਣਾ ਮੇਰੇ ਵਾਸਤੇ ਬਹੁਤ ਵੱਡੀ ਗੱਲ ਸੀ, ਕਿਉਂਕਿ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਅਵਾਰਡ ਦਿੱਤਾ ਗਿਆ। ਅਤੇ ਉਹ ਤੋਂ ਬਾਅਦ ਦੇਖੋ ਹੁਣ ਤੁਸੀਂ, ਅੱਜ ਸਾਡਾ ਪੰਜਾਬ ਦੇ ਵਿੱਚ ਟੂਰਿਜ਼ਮ ਕਿੰਨਾ ਵਧਿਆ, ਔਰ ਪੂਰੇ ਨੌਰਥ ਦੇ ਵਿੱਚ ਵਧਿਆ, ਇਹ ਮੇਰੇ ਲਈ ਮਾਣ ਵਾਲੀ ਗੱਲ ਹੈ, ਅਤੇ ਮੈਨੂੰ ਖੁਸ਼ੀ ਵੀ, ਆਪਣੇ ਆਪ 'ਤੇ ਮਾਣ ਵੀ ਹੈ ਕਿ ਇਹ ਵਾਕਈ ਪ੍ਰਾਪਤੀ ਸੀ ਮੇਰੀ। ਦਰਸ਼ਨ ਜੀ, ਗੱਲ ਕਰੀਏ ਆਪਾਂ, ਹੈ ਨਾ, ਪੁਰਾਣੇ ਸਮੇਂ ਅਤੇ ਹੁਣ ਦੇ ਸਮੇਂ ਦੀ, ਕਿਉਂਕਿ ਤੁਸੀਂ ਉਹ ਸਮਾਂ ਵੀ ਵੇਖਿਆ ਜਦੋਂ ਕਿ ਫਿਲਮਾਂ ਦੇ ਵਿੱਚ ਤੁਸੀਂ ਜਿਵੇਂ ਦੱਸਿਆ ਹੈ ਨਾ ਕਿ ਫਿਲਮਾਂ ਬਣਾਉਣੀਆਂ ਬਹੁਤ ਔਖੀਆਂ ਹੁੰਦੀਆਂ ਸੀ, ਅਤੇ ਅੱਜ ਦੇ ਟਾਈਮ ਦੇ ਵਿੱਚ ਤਾਂ ਸਾਰਾ ਕੁਛ ਔਨਲਾਈਨ ਹੀ ਤਕਰੀਬਨ ਹੋ ਜਾਂਦਾ ਹੈ ਨਾ, ਤਾਂ ਔਨਲਾਈਨ ਦਾ ਜ਼ਮਾਨਾ ਹੈਗਾ, ਤਾਂ ਉਦੋਂ ਪ੍ਰੋਡਕਸ਼ਨ ਕਰਨ ਦੇ ਵਿੱਚ ਔਰ ਹੁਣ ਕਿੰਨਾ ਕੁ ਫਰਕ ਹੈਗਾ? ਕਿਉਂਕਿ ਅੱਜ ਕੱਲ੍ਹ ਦੇ ਨਵੇਂ ਮੁੰਡਿਆਂ ਲਈ ਬਹੁਤ ਜ਼ਿਆਦਾ ਸੌਖਾ ਹੋ ਗਿਆ ਹੈ ਨਾ ਕਿ ਹਰ ਇੱਕ ਚੀਜ਼ ਔਨਲਾਈਨ ਕਰਤਾ ਜਾਂ ਫੋਨ ਕਾਲ ਕਰਤੀ, ਉਦੋਂ ਤਾਂ ਫੋਨ ਵੀ ਨਹੀਂ ਹੁੰਦੇ ਸੀਗੇ ਨੇ, ਤਾਂ ਕਿੰਨਾ ਕੁ ਔਖਾ ਹੁੰਦਾ ਸੀ ਉਦੋਂ ਕੰਮ ਕਰਨਾ ਤੁਹਾਨੂੰ? ਸਤਵੀਰ, ਤੇਰਾ ਬਹੁਤ ਵਧੀਆ ਕੁਐਸਚਨ ਹੈ। ਜਿਹੜੇ ਟਾਈਮ 'ਤੇ ਅਸੀਂ ਪ੍ਰੋਡਕਸ਼ਨ ਕੀਤੀ ਹੈ ਉਹ ਵਾਕਈ ਬਹੁਤ ਸਟਰਗਲ ਵਾਲਾ ਟਾਈਮ ਸੀ, ਨਾ ਤਾਂ ਉਦੋਂ ਮੋਬਾਈਲ ਫੋਨ ਸੀ, ਨਾ ਹੀ ਉਦੋਂ ਇੰਨੀਆਂ ਜ਼ਿਆਦਾ ਗੱਡੀਆਂ ਮੋਟਰ ਕਾਰਾਂ ਸੀ, ਅਸੀਂ ਸਕੂਟਰਾਂ ਮੋਟਰਸਾਈਕਲਾਂ 'ਤੇ ਜਾ ਕੇ ਘੁੰਮ ਘੁੰਮਾ ਕੇ ਅਸੀਂ ਪ੍ਰੋਡਕਸ਼ਨ ਕਰਦੇ ਹੁੰਦੇ ਸੀ, ਅਤੇ ਅਸੀਂ ਜੇ ਕੋਈ ਚੀਜ਼ ਲਿਆਉਣੀ ਹੈ ਤਾਂ ਆਪ ਜਾਣਾ ਪੈਂਦਾ ਸੀ। ਹੁਣ ਵਾਲਾ ਯੂਥ ਤਾਂ ਝੋਲਾ ਚੱਕਿਆ ਗੱਲ 'ਚ, ਇੱਕ ਮੋਬਾਈਲ ਫੋਨ ਲੈ ਲਿਆ, ਇੱਕ ਲੈਪਟਾਪ ਲੈ ਲਿਆ, ਹੈ ਨਾ, ਕਹਿ ਦਿਓ ਜੀ ਮੈਂ ਪ੍ਰੋਡਕਸ਼ਨ ਵਾਲਾ, ਹੈ ਨਾ, ਭਾਵੇਂ ਪ੍ਰੋਡਿਊਸਰ ਦਾ ਨੁਕਸਾਨ ਹੋ ਜਾਵੇ, ਹੈ ਨਾ, ਝੋਲਾ ਚੱਕ ਬੜੇ ਪ੍ਰੋਡਕਸ਼ਨ ਵਾਲੇ ਆ ਗਏ, ਬਿਲਕੁਲ, ਕਿਸੇ ਸਟਰਗਲ ਨਹੀਂ ਕੀਤਾ ਵਾ, ਮੈਂ ਚਲੋ ਇਹ ਮਜ਼ਾਕ ਦੀ ਗੱਲ ਹੈ, ਪਰ ਗੱਲ ਇਹ ਵੀ ਪ੍ਰੋਡਿਊਸਰ ਦਾ ਜਦੋਂ ਨੁਕਸਾਨ ਹੁੰਦਾ ਉਹਦਾ ਮਨ ਬੜਾ ਦੁਖਦਾ ਹੈ। ਪਿੱਛੇ ਕਈ ਸ਼ੂਟਿੰਗ ਵਾਲਿਆਂ ਨੂੰ ਪ੍ਰੋਬਲਮ ਆਈ ਇੱਥੇ, ਅਤੇ ਉਹਨਾਂ ਦਾ ਖੈਰ ਅਸੀਂ ਤਾਂ ਕੌਣ ਹੁੰਦੇ, ਰੱਬ ਨੇ ਹੱਲ ਕਰਾਇਆ, ਅਸੀਂ ਮਦਦ ਕਰਤੀ ਜੀ, ਪਰ ਇਹ ਵੀ ਕੋਈ ਚੀਜ਼ ਜੇ ਤੁਸੀਂ ਸਿੱਖ ਕੇ ਆਉਣੇ ਉਹਦਾ ਸਵਾਲ ਹੀ ਵੱਖਰਾ, ਬਿਲਕੁਲ ਜੀ। ਹੁਣ ਕਿਉਂਕਿ ਉਸ ਟਾਈਮ ਫਿਰ ਬਾਅਦ 'ਚ ਪੇਜਰ ਆ ਗਏ ਸੀਗੇ, ਪੇਜਰ ਵਾਲਾ ਮੈਸੇਜ ਮਿਲ ਜਾਣਾ, ਇਹ ਸਮਝ ਆਉਣਾ ਵੀ ਫੋਨ ਕਿੱਥੋਂ ਕਰੀਏ, ਫੋਨ ਵਾਸਤੇ ਬੂਥ ਨਾ ਲੱਭਣ ਜੀ, ਅਤੇ ਮਤਲਬ ਔਖਾ ਟਾਈਮ ਸੀ ਵਾਕਈ ਜੀ। ਅਤੇ ਹੁਣ ਦਾ ਅਤੇ ਉਦੋਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਹੁਣ ਤਾਂ ਵਟਸਐਪ ਆ ਗਿਆ, ਕਿਸੇ ਚੀਜ਼ ਦੀ ਤੁਹਾਨੂੰ ਲੋੜ ਹੈ ਫੋਟੋ ਭੇਜ ਦਿਓ, ਪਾਸ ਕਰਾ ਲਓ, ਬਿਲਕੁਲ, ਲੋਕੇਸ਼ਨ ਭੇਜ ਦਿਓ ਜਿੱਥੇ ਖੜੇ ਹੋ ਤੁਸੀਂ, ਸ਼ੂਟਿੰਗ ਜਿੱਥੇ ਹੋ ਰਹੀ ਉੱਥੋਂ ਸੌਖਾ ਕੰਮ ਹੋ ਗਿਆ ਜੀ। ਪਹਿਲਾਂ ਕਿੱਥੇ ਇਹੋ ਜਿਹਾ ਕੁਛ ਵੀ ਨਹੀਂ ਸੀਗਾ, ਸਾਰਾ ਕੁਛ ਤੁਹਾਨੂੰ ਪ੍ਰੈਕਟੀਕਲ ਕਰਨਾ ਪੈਂਦਾ ਸੀ ਜੀ, ਹੁਣ ਔਨਲਾਈਨ ਹੋ ਗਿਆ। ਅਤੇ ਇਸੇ ਦੇ ਰਿਲੇਟਡ ਮੈਂ ਇਹੀ ਪੁੱਛਣਾ ਚਾਹੂੰਗਾ ਜੀ ਕਿ ਜਿਹੜੇ ਨਵੇਂ ਲਾਈਨ ਪ੍ਰੋਡਿਊਸਰ ਇਸ ਜਾਂ ਪ੍ਰੋਡਕਸ਼ਨ ਕੰਟਰੋਲਰ ਜਿੰਨੇ ਵੀ ਇਸ ਲਾਈਨ ਦੇ ਵਿੱਚ ਆ ਰਹੇ ਨੇ, ਹੈ ਨਾ, ਉਹਨਾਂ ਲਈ ਕੋਈ ਮੈਸੇਜ ਤੁਸੀਂ ਦੇਣਾ ਚਾਹੋ? ਵੀ ਮੈਸੇਜ ਇਹੀ ਹੈ ਵੀ ਮੈਂ ਪਤਾ ਕੀ ਕਹਿੰਦਾ ਜੀ, ਜਿਹੜਾ ਪ੍ਰੋਡਿਊਸਰ ਹੁੰਦਾ ਉਹ ਇਸ ਫਿਲਮ ਲਾਈਨ ਦੇ ਵਿੱਚ ਤੁਹਾਡਾ ਸਾਰਿਆਂ ਦਾ ਅੰਨਦਾਤਾ ਹੁੰਦਾ ਜੀ, ਉਹਦਾ ਨੁਕਸਾਨ ਨਾ ਕੀਤਾ ਜਾਵੇ, ਆਪਣੀ ਜੇਬ ਭਰਨ ਦੀ ਬਜਾਏ ਦਿਲੋਂ ਦਾ ਕੰਮ ਕਰੋ, ਦਿਲੋਂ ਕੰਮ ਕਰੋ, ਜਿਵੇਂ ਮਰਜ਼ੀ ਹੈ ਉਹਨੂੰ ਜੋ ਚਾਹੀਦਾ ਉਹਨੂੰ ਪ੍ਰੋਵਾਈਡ ਕਰੋ, ਮਿਹਨਤ ਕਰੋ। ਇਹ ਨਾ ਹੋਵੇ ਤੁਸੀਂ ਮਤਲਬ ਹਵਾ 'ਚ ਚਲਾਤੀ ਹੈ ਜੀ, ਮੈਂ ਪ੍ਰੋਡਕਸ਼ਨ ਕਰ ਲੈਂਦਾ, ਤੁਸੀਂ ਨੈੱਟ ਦੇ ਉੱਤੇ ਗੂਗਲ 'ਤੇ ਸਰਚਾਂ ਮਾਰ ਮਾਰ ਕੰਮ ਕਰ ਰਹੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਮਿਹਨਤ ਕਰੋ, ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ ਜੀ, ਮੈਂ ਤਾਂ ਇਹ ਕਹੂੰਗਾ, ਦਿਲੋਂ ਕੰਮ ਕਰੋ। ਬਹੁਤ ਹੀ ਵਧੀਆ ਲੱਗਿਆ ਤੁਹਾਡੇ ਨਾਲ ਇੰਟਰਵਿਊ ਕਰਕੇ, ਅਤੇ ਪੁਰਾਣੀਆਂ ਗੱਲਾਂ ਸਾਨੂੰ ਬਹੁਤ ਕੁਛ
ਦੋਸਤੋ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਈ ਦਰਸ਼ਨ ਔਲਖ ਜੀ ਨਾਲ ਜੋ ਕਿ ਬਹੁਤ ਹੀ ਅੱਛੇ ਐਕਟਰ ਡਾਇਰੈਕਟਰ ਅਤੇ ਲਾਈਨ ਪ੍ਰੋਡਿਊਸਰ ਵੀ ਹਨ ਅਤੇ ਮੈਂ ਉਮੀਦ ਕਰਦਾ ਕਿ ਇਸ ਮੁਲਾਕਾਤ ਨੂੰ ਤੁਸੀਂ ਜ਼ਰੂਰ ਪਸੰਦ ਕਰੋਗੇ ਅਤੇ ਤੁਸੀਂ ਸਾਡੀ ਵੈਬਸਾਈਟ www.channelsatrang.com ਅਤੇ ਜਾ ਕੇ ਸਾਨੂੰ ਕੰਟੈਕਟ ਵੀ ਕਰ ਸਕਦੇ ਹੋ ਅਤੇ ਆਪਣੇ ਕਮੈਂਟਸ ਵੀ ਦੇ ਸਕਦੇ ਹੋ ਦਰਸ਼ਨ ਜੀ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਤੁਹਾਡਾ ਜੀ ਤੁਸੀਂ ਮੈਨੂੰ ਬੁਲਾਇਆ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆਪਣੇ ਸਾਰੇ ਦੋਸਤਾਂ ਮਿੱਤਰਾਂ ਭੈਣਾਂ ਭਰਾਵਾਂ ਨੂੰ ਦਾਸ ਰਜਿੰਦਰ ਮੋਹਣੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਮੈਂ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਹਾਂਗਕਾਂਗ 'ਚ ਬੈਠੇ ਸਤਰੰਗ ਐਂਟਰਟੇਨਰ ਦੇ ਪ੍ਰੋਡਿਊਸਰ ਸਰਦਾਰ ਕਸ਼ਮੀਰ ਸਿੰਘ ਸੋਹਲ ਵੱਲੋਂ ਮੇਰੇ ਲਾਡਲੇ ਅਤੇ ਪਿਆਰੇ ਸ਼ਾਗਿਰਦ ਸਤਵੀਰ ਸੱਤੀ ਦਾ ਸੋਲੋ ਟਰੈਕ ਪੇਸ਼ ਕੀਤਾ ਜਾ ਰਿਹਾ ਹੈ ਬਲੈਕ ਹਮਰ ਇਸ ਦੇ ਨਾਲ ਹੀ ਮੈਂ ਆਪਣੇ ਪਰਮ ਮਿੱਤਰ ਜਸਵਿੰਦਰ ਜੱਸੀ ਹੋਰਾਂ ਨੂੰ ਉਹਨਾਂ ਦੇ ਲਾਡਲੇ ਸਪੁੱਤਰ ਦੀ ਇਸ ਸ਼ਾਨਦਾਰ ਪੇਸ਼ਕਸ਼ ਲਈ ਵੀ ਲੱਖ ਲੱਖ ਵਧਾਈ ਦਿੰਦਾ ਵਾਂ ਅਤੇ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਉਹ ਇਸ ਬੱਚੇ ਨੂੰ ਕਾਮਯਾਬੀਆਂ ਬਖਸ਼ਣ ਅਤੇ ਇਸ ਦੇ ਨਾਲ ਹੀ ਆਪ ਸਾਰਿਆਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਇਸ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਕੇ ਕਾਮਯਾਬ ਬਣਾਓ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿਹੜੇ ਮੇਰੇ ਦੋਸਤਾਂ ਮਿੱਤਰਾਂ ਨੇ ਪ੍ਰੇਮੀਆਂ ਨੇ ਚੈਨਲ ਸਤਰੰਗ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲੈ ਕਿਉਂਕਿ ਇਹਦੇ 'ਤੇ ਬਹੁਤ ਵਧੀਆ ਵਧੀਆ ਪ੍ਰੋਗਰਾਮ ਆਉਂਦੇ ਨੇ ਅਤੇ ਬਹੁਤ ਵਧੀਆ ਵਧੀਆ ਸੈਲੀਬ੍ਰਿਟੀ ਆਉਂਦੇ ਨੇ ਅਤੇ ਤੁਸੀਂ ਇਹਨਾਂ ਨੂੰ ਦੇਖ ਸਕੋ